भाई साहब गुरबख्श सिंह मेमोरियल ट्रस्ट वालों कपाल मोचन हरियाणा विखे मेला करवाया जा रहा है। 11 नवंबर तो 14 नवंबर तक दशमेश सीनियर सेकेंडरी स्कूल दे ग्राउंड विच लगन वाले मेले विच ढाडी कविश्री लोक गायक नाटक मंडलियां अपना प्रोग्राम पेश करनगियां। संगता पुछ के अपना जीवन सफल बनाउण वालों समूह ट्रस्टी साहिबान पिंड माजरी अकालिया जिला पटियाला उदासी आश्रम पिंड लहरी जिला बठिंडा विखे श्रीमान 108 महंत सूरज मुनि जी की 8वीं बरसी बहुत ही श्रद्धा नाल मनाई गई। महंत सत मुनि जी ਅਤੇ ਚੇਲਾ ਸਿਮਰਨ ਦਾਸ ਦੀ ਦੇਖ ਰੇਖ ਹੇਠ ਹੋਏ ਸਮਾਗਮ ਮੌਕੇ ਅਰੰਭੇ ਪਾਠਾਂ ਦੇ ਭੋਗ ਪਾਏ ਗਏ। ਬਾਬਾ ਬਲਵੀਰ ਸਿੰਘ ਜੀ ਨਥੇਹੇ ਵਾਲਿਆਂ ਨੇ ਲੰਬਾ ਸਮਾਂ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ। ਪੈਣ ਉਪਰੰਤ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਵੀ ਕੀਤੀਆਂ ਗਈਆਂ ਅਤੇ ਹੁਕਮਨਾਮੇ ਵੀ ਲਏ ਗਏ। ਲੱਭਦੀ ਟੱਪਦੀ ਏ ਜ਼ਿੰਦਗਾਨੀ ਹੋਣੀ ਸੀ ਮੇਰੇ ਜੀਵਨ ਦੀ ਫਿਰ ਹੋਰ ਕਹਾਣੀ ਹੋਣੀ ਸੀ। ਇਸ ਮੌਕੇ ਮਹੰਤ ਗੋਬਿੰਦਾ ਰਾਮ ਜੀ ਹੀਰੇ ਵਾਲੇ, ਮਹੰਤ ਕੇਸ਼ਵ ਰਾਮ ਜੀ ਕੋਟਸ਼ਮੀਰ ਵਾਲੇ, ਮਹੰਤ ਸ਼ਿਵਾਨੰਦ ਜੀ ਕਿਓਲ, ਮਹੰਤ ਗੁਰਸ਼ਰਨ ਦਾਸ ਜੀ ਮੌੜ ਮੰਡੀ, ਮਹੰਤ ਸਤਨਾਮ ਦਾਸ ਜੀ ਨਸੇਹਾ, ਮਹੰਤ ਕਿੱਕਰ ਦਾਸ ਜੀ ਸਦੂਲੇ ਵਾਲਾ, ਮਹੰਤ ਬਿੱਕਰ ਦਾਸ ਜੀ ਸਦੂਲੇ ਵਾਲਾ, ਸੰਤ ਗੰਗਾ ਰਾਮ ਜੀ ਧਰਮਪੁਰਾ, ਮਹੰਤ ਰਮੇਸ਼ ਮੁਨੀ ਜੀ ਤਲਵੰਡੀ, ਮਹੰਤ ਹਰਵੰਸ ਦਾਸ ਜੀ ਜਗਾ ਰਾਮ ਤੀਰਥ, ਮਹੰਤ ਸਦੇ ਪ੍ਰਕਾਸ਼ ਜੀ ਮਹਿਮਾ ਸਰਜਾ, ਮਹੰਤ ਬਿਕਰਮ ਦਾਸ ਜੀ ਬਠਿੰਡਾ ਵੀ ਪੁੱਜੇ ਹੋਏ ਸਨ। ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਮਹੰਤ ਕੇਸ਼ਵ ਰਾਮ ਜੀ ਕੋਟਸ਼ਮੀਰ ਵਾਲਿਆਂ ਨੇ ਆਪਣੇ ਵਿਚਾਰ ਰੱਖੇ। ਆਏ ਸਾਲ ਆਪਣੇ ਗੁਰੂ ਮਹਾਰਾਜ ਦੀ ਬਰਸੀ ਬੜੀ ਧੂਮਧਾਮ ਨਾਲ ਮਨਾਉਂਦੇ ਹਨ। ਐਗਤੀ ਵੀ ਇਹਨਾਂ ਨੇ 22 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਪ੍ਰਕਾਸ਼ ਕਰਵਾਏ ਅਤੇ ਅੱਜ ਭੋਗ ਪਾਏ ਗਏ ਹਨ। ਇਹ ਉਦਾਸੀਨ ਆਸ਼ਰਮ ਲਹਿਰੀ ਵਿਖੇ ਬਾਬਾ ਪੂਰਨ ਦਾਸ ਜੀ ਨੇ ਇੱਥੇ ਮਹਾਨ ਤਪੱਸਿਆ ਕੀਤੀ। ਉਸ ਤੋਂ ਬਾਅਦ ਸਵਾਮੀ ਰੰਗੀ ਰਾਮ ਜੀ ਮਹਾਰਾਜ ਸਾਡੇ ਗੁਰੂ ਮਹਾਰਾਜ ਜੀ ਨੇ ਇੱਥੇ ਆ ਕਰਕੇ ਤਪ ਕੀਤਾ। ਇਸ ਤੋਂ ਬਾਅਦ ਉਹ ਹੀਰੇ ਵਾਲੇ ਉਹਨਾਂ ਨੇ ਪਾਵਨ ਪਵਿੱਤਰ ਸਥਾਨ ਬਣਾਇਆ। ਇਹ ਲਹਿਰੀ ਵਿਖੇ ਸਾਡਾ ਗੱਦੀ ਹੈ। ਇਸ ਅਸਥਾਨ 'ਤੇ ਬਹੁਤ ਮਹਾਂਪੁਰਸ਼ ਜੋਧਪੁਰ ਤੋਂ ਆਏ ਅਤੇ ਆ ਕਰਕੇ ਇੱਥੇ ਜਪ ਤਪ ਕੀਤਾ ਅਤੇ ਇਸ ਡੇਰੇ ਨੂੰ ਆਬਾਦ ਕੀਤਾ। ਇਹ ਮਹਾਨ ਆਸ਼ਰਮ ਉਦਾਸੀਨ ਆਸ਼ਰਮ ਹੈ। ਅੱਜ ਇੱਥੇ ਬਹੁਤ ਹੀ ਪਿੰਡਾਂ ਦੀਆਂ ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ।
ਅਤੇ ਨਤਮਸਤਕ ਹੁੰਦੀਆਂ ਹਨ। ਅਸੀਂ ਗ੍ਰਾਮ ਪੰਚਾਇਤਾਂ ਦਾ ਅਤੇ ਸਾਧੂ ਸਮਾਜ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੀਬੀਆਂ ਵੱਲੋਂ ਤਿਆਰ ਕੀਤੇ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਮਹੰਤ ਸਤਮੁਨੀ ਜੀ ਵੱਲੋਂ ਆਏ ਮਹਾਂਪੁਰਸ਼ਾਂ ਦੀ ਪੰਗਤ ਪੂਜਾ ਵੀ ਕੀਤੀ ਗਈ। ਕਈ ਜਨਮ ਹੋਏ ਪਰ ਬਾਤ ਨਾ ਰਸਤਾ ਮਿਲਿਆ ਏ, ਕੋਈ ਕਿਰਪਾ ਮੇਰੀ ਜ਼ਿੰਦਗੀ ਦਾ ਫੁੱਲ ਹੁਣ ਖਿੜਿਆ ਏ। ਜਾਣਾ ਸੀ ਫਿਰ ਕਿੱਥੇ ਨਾ ਮਿਲਦੀ ਥਾਂ ਅਸਾਂ ਰੁਲ ਜਾਣਾ।